अस्सलामुअलैकुम, मैं हूँ आपकी अपनी आर्टिस्ट मलका पीरज़ादा और ये हमारे साथी फनकार हैं, आर्टिस्ट हैं, मेरे बहुत अच्छे कुलीग और दोस्त हैं। इनका चैनल है लाहौरी तड़का। आप ज़्यादा से ज़्यादा इस चैनल को लाइक करें, सब्सक्राइब करें और जितना ज़्यादा इसको देख सकें देखें, ठीक है, और अपनी राय का भी इजहार करें। थैंक यू, बहुत शुक्रिया। बिस्मिल्लाहिर्रहमानिर्रहीम, अस्सलामुअलैकुम जी, मैं तुहाडा होस्ट, तुहाडा दोस्त अमीन राजा, अपने प्रोग्राम फुल तती चाह विद अमीन राजा दे नाल, अपना टीवी चैनल लाहौरी तड़का तों। दोस्तों, जिस तरह कि मेरा तुहाडे सारयां नाल वादा सी कि मैं अपने प्रोग्राम दे विच मुल्क पाकिस्तान दे नामवर आर्टिस्ट, नवे आर्टिस्ट साढ़े तुहाडे सामने लेके आवांगा, तो इस वेले मेरे सज्जे खब्बे मुल्क पाकिस्तान दे दो नामवर सेलिब्रिटीज बैठे हैं। ये यकीनन तुसीं इन्हां नूं जानदे होवोगे पहले, लेकिन मज़ीद तारीफ करा दूं। अच्छा, दोनों ही मसला अपने नाम के हवाले नाल, एक मुनफरद नाम ने मेरे सज्जे खब्बे पासे बैठी शख्सियत का नाम मलका है, तो इधर जे मेरे सज्जे साइड से बैठे इन्हों का नाम रानी, रानी ते मलका, रानी जेबा ते मलका, मलका पीरजादा पूरा नाम इन्हों का मलका पीरजादा है। फिल्म देखने वाले लोगों वास्ते बिल्कुल नवा ना नहीं, ना ही चेहरा नवा है। सैकड़ों फिल्म उर्दू हो, पंजाबी हो, सिंधी हो, या पश्तो हो, या सुराइकी हो, हत्ता के बर्मी बर्मी जबान के भी इन्होंने फिल्मों से काम किया, ठीक है। इन्हों ढेर सारिया गपशपा होलों बातों होनगियाँ, इन्हों हालात जिंदगी फील्ड किस तरह आए, की मामला अपने सारी गुफ्तगु होएगी, तो देखते रहो तो अपना प्रोग्राम फुल तती चा आवे तां मिलदा। मलका जी, अस्सलाम वालेकुम। वालेकुम अस्सलाम, कैसी हैं जी? मैं ठीक हूँ, आप सुनाओ। अल्लाह का शुक्र, फर्स्ट क्लास। सब तो पहले तुम अपने प्रोग्राम असं अपने टी वी चैनल लाहौरी तड़का से वेलकम कहने, अपने प्रोग्राम फुल तती चा भी वेलकम कहने, ठीक है जी। साढ़े प्रोग्राम का क्योंकि नाम फुल तती चा है, चाह साड़ी पकड़ी जनाब, चाह तो बगैर साडा प्रोग्राम नहीं होंगे, तुम्हें पता ही। तो सब तो पहले असी मैं सवाल करांगा अपना मैडम मलिका पीरजादा, कि एडा सोहना ना माशाल्लाह, ये एडा सोहना ना, तुसी असल नाम यही है तुहाडा? हाँ जी, ये मेरा नाम यही है। नहीं होंगे ना कि माँ बाप ने ना कुछ होर रखे होंगे, जबकि फील्ड में आके ना अक्सर आर्टिस्ट अपना चेंज करते हैं। ये मेरा असली नाम है मलिका। मलिका तो मेरी नानी जी ने रखा। हाँ जी, वाह माशाल्लाह, तुहाडी नानी जी नूं अल्लाह अगर नहीं दुनिया तो उन्होंने अपने जवारी रहमत जगह देवे। एडा सोहना ना रखे तुहाडा, ते तुहाडे उन्हां फेस के मुताबिक तुहाडा ना रखे, तुसी लगदे भी मलका जी माशाल्लाह। अच्छा, तुसी असी तुहानूं देख रहे हैं कसे तो फिल्मों में, तो हुण चंद दिन चंद महीने या कह लो चंद साल तो ही तुहानूं बहुत घट देख रहे हैं टैलीविजन से भी, टैलीविजन से या फिल्म से, इहदी की वजह है? वजह है कि कुछ ना निजी मसरूफिया सन ना, तो इस करके मैं फिल्म से कम टाइम दिता, वेरी गुड जी। यानी कि फील्ड से दोबारा एंट्री मारी, ठीक हो गया, तो कोई काम शुरू कर लिया? आहो, उस्मान पीरजादा साहब ने उसकी शख्सियत के मसाज नहीं, आहो ओना ना मैं कर रही हूँ स्टेज पे। वेरी गुड जी, वो बहुत बड़ा नाम उस्मान पीरजादा साहब, बेशक तुम बहुत बड़े आर्टिस्ट हो, तो बड़े लोगों ही तुम्हारी सलाम दो, बड़े लोग ही काम करते हो। उस्मान पीरजादा साहब किसे तारे से मोहताज नहीं, तो उन्होंने बनाया हुआ कोई भी ड्रामा है वो यादगार होंगे। उन्होंने तुम स्टेज प्ले कर रहे हो, कि ना स्टेज प्ले था? अब नहीं, यानी कि होन नहीं, होन नहीं, जो पहले ज्यादतियां हो गई ने औरतों नाल, ते अब नहीं होन, यानी कि अपने। अच्छा, ये मौजू है औरतों के मौजू थे, औरतों के मौजू थे, यानी कि औरतों के मतलब जो मामलात आज तक औरतें सहदियां आ रही ने मुआशरे के मुजालम, वो खिलाफ एक आवाज़ उठाई है औरतों को अवेयर करने, उन्होंने शौर देने वास्ते। अच्छा मलिका जी, अपना तुसी फिल्मों च भी काम किया, उर्दू फिल्मों च भी किया, तो उस अलावा पश्तो फिल्मों तुहानूं देखियां ने एज अ हीरोइन, तो पश्तो फिल्मों भी कीतियां, सिंधी भी कीतियां, सुराइकी भी कीतियां, उर्दू भी कीतियां, पंजाबी भी कीतियां, इन्नियां ज़बानां सिखियां ने, या डायरेक्टर साहब वक्त दे टाइम दे टाइम समझांदे ने? नहीं नहीं, जिहड़ा भी काम आंदा सी ना मैं उहदे ते रिसर्च करनी सी, फिर वो बोल दी सी। अच्छा, यानी कि पहले तुहानूं करैक्टर दिता गया कि तुसीं इस फिल्म दे विच सुराइकी हो, तो तुसी फिर डू वाला डू ते वाला डू चार सुराइकी सीखी? डू दा डू वाला डू वाला चार, वो फिर पहले सीखना पिया। लो जी, साड़ी तत्ती चाह साड़ी तैयार हो गई है, तो असी जरा चाह भी पीने नाल नाल। मैडम लो चाहे तुसी भी लो। अच्छा मलिका, मलिका जी, मलिका पीरजादा जी, अच्छा देखो तुहाडे नाम अगे भी मलिका पीरजादा लगता है, तो उस्मान पीरजादा, समीना पीरजादा, अच्छा इन्हां दे नाल तुहाडा की तालुक है एज अ आर्टिस्ट तों अलावा? ओ बस कास्ट मिलदी है वैसे कुछ नहीं, ओ नाम सेम ना, बाद जो भी तुहाडा कितें नाम लिया जांदा ना मलिका पीरजादा,
ਤੇ ਲੋਕਾਂ ਦੇ ਦਿਨ ਚ ਗੱਲ ਆਉਂਦੀ ਕਿ ਸ਼ਾਇਦ ਉਸਮਾਨ ਪੀਰਜ਼ਾਦਾ ਦੇ ਕੁਝ ਲੱਗਦੇ ਨੇ ਨਹੀਂ ਨਹੀਂ ਰਿਸ਼ਤੇਦਾਰ ਨਹੀਂ ਹੈ ਮਤਲਬ ਐਜ਼ ਅ ਕਾਸਟ ਯਾਨੀ ਕਿ ਤੁਸੀਂ ਕੰਮ ਕਰਦੇ ਹੋ ਠੀਕ ਹੋ ਗਿਆ ਸੁਰੈਕੀ ਜ਼ਬਾਨ ਮੰਨੀ ਜਾਂਦੀ ਹੈ ਸਾਡੇ ਮੁਲਕ ਵਿੱਚ ਕਿ ਇੱਕ ਮਿੱਠੀ ਮਿੱਠੀ ਜ਼ਬਾਨ ਹੈ ਅਤੇ ਤੁਸੀਂ ਸਿੱਖ ਵੀ ਲਈ ਮੁਕੰਮਲ ਸਿੱਖੀ ਆ ਜਿੰਨੀ ਕਿ ਜ਼ਰੂਰਤ ਸੀ ਹਸਬੇ ਜ਼ਰੂਰਤ ਹਸਬੇ ਜ਼ਰੂਰਤ ਸਮਝ ਸਾਰੀ ਕੋਈ ਕੋਈ ਬੋਲ ਵੀ ਨਹੀਂ ਕੋਈ ਅੱਛਾ ਅੱਛਾ ਸਮਝ ਤਾਂ ਕਿਉਂਕਿ ਡੈਫੀਨੇਟ ਉਹ ਪੰਜਾਬੀ ਨਾਲ ਰਲਦੀ ਮਿਲਦੀ ਜ਼ਬਾਨ ਹੈ ਅਤੇ ਉਹ ਬੋਲਣ ਲੱਗਿਆ ਮੁਸ਼ਕਿਲ ਹੁੰਦੀ ਲੇਕਿਨ ਜਦੋਂ ਕੋਈ ਗੱਲ ਕਰ ਰਿਹਾ ਸਮਝ ਆ ਜਾਂਦੀ ਉਹ ਕੀ ਕਹਿ ਰਿਹਾ ਸਾਨੂੰ ਬਸ ਗੱਲ ਨਹੀਂ ਵੀ ਸਮਝ ਲੱਗਦੀ ਹਾਂ ਉਹ ਬਸ ਲੋਕ ਜਿਵੇਂ ਦੇਖੋ ਨਾ ਅਸੀਂ ਕਹਿੰਦੇ ਹਾਂ ਅਸੀਂ ਨਹਾਉਣ ਜਾਂਦੇ ਹਾਂ ਨਾ ਜਦੋਂ ਅਸੀਂ ਕਹਿੰਦੇ ਜੀ ਮੈਂ ਨਹਾਉਣ ਚੱਲਾਂ ਉਹ ਕਹਿੰਦੇ ਨੇ ਦਾਵਣ ਚੱਲਾਂ ਹੁਣ ਸਾਨੂੰ ਦਾਵਣ ਦੀ ਸਮਝ ਨਹੀਂ ਲੱਗਦੀ ਨਹੀਂ ਨਹੀਂ ਦਾਵਣ ਮਤਲਬ ਯਾਨੀ ਕਿ ਤੁਹਾਨੂੰ ਵਾਕਈ ਆ ਗਈ ਜ਼ਬਾਨ ਵਾਲੀ ਅੱਛਾ ਕਿ ਸੁਰੈਕੀ ਦਾ ਮਤਲਬ ਹੈ ਕਿ ਨਹਾ ਕੇ ਆਓ ਜਾਂ ਧਾਗਿਨ ਦਾ ਧਾਗਿਨ ਮਤਲਬ ਜਾ ਕੇ ਨਹਾ ਲਓ ਅੱਛਾ ਜਾ ਕੇ ਹਾਂ ਜਾਂ ਧਾਗਿਨ ਅੱਛਾ ਮੈਡਮ ਸੁਰੈਕੀ ਦੇ ਵਿੱਚ ਕਿਹੜੀ ਕਿਹੜੀ ਫਿਲਮ ਵਿੱਚ ਕੰਮ ਕੀਤਾ ਤੁਸੀਂ ਸੁਰੈਕੀ ਮੈਨੇ ਚੰਦੇ ਫਿਲਮੇ ਕੀ ਪੰਜਾਬੀ ਪੰਜਾਬ ਅੱਛਾ ਸਰਾਇਕੀ ਚ ਨਾ ਮੈਂ ਦੋ ਤਿੰਨ ਫਿਲਮਾਂ ਕੀਤੀ ਨਾ ਜ਼ਰਾ ਜ਼ਰਾ ਜਦੋਂ ਉਰਦੂ ਗੱਲ ਕਰੀਏ ਨਾ ਤੇ ਪੰਜਾਬੀ ਦੂਰ ਪੈ ਜਾਂਦੀ ਤੇ ਨਹੀਂ ਸਰਾਇਕੀ ਮੇਰੀ ਫਿਲਮਾਂ ਨੇ ਦੋ ਤਿੰਨ ਆ ਇੱਕ ਚੰਨ ਮੱਖਰਾ ਇੱਕ ਨੈਣ ਤਾਰਾ ਤੇ ਇੱਕ ਹੋਰ ਰੈਂਚ ਰਾਣੀ ਐਵੇਂ ਦੋ ਤਿੰਨ ਫਿਲਮਾਂ ਨੇ ਐਜ਼ ਏ ਹੀਰੋਇਨ ਮੇਰੀ ਨਾ ਅਤੇ ਸਿੰਧੀ ਫਿਲਮਾਂ ਬੇਭਾਸ਼ਾ ਸਿੰਧੀ ਫਿਲਮਾਂ ਐਜ਼ ਏ ਹੀਰੋਇਨ ਨੇ ਬੰਗਾਲੀ ਵੀ ਚੰਦ ਫਿਲਮਾਂ ਐਜ਼ ਏ ਹੀਰੋਇਨ ਨੇ ਅਤੇ ਬੰਗਾਲੀ ਵੀ ਸਿੱਖੀ ਜਦੋਂ ਮੈਂ ਬੰਗਾਲੀ ਬੋਲਦੀ ਸਾਂ ਅਤੇ ਬੰਗਾਲੀ ਕਹਿੰਦੇ ਸਨ ਕਿ ਇਹ ਹਮਾਰੀ ਮਲਕਾ ਖਾਤੂਨ ਹੈ ਉਹ ਖਾਤੂਨ ਕਹਿੰਦੇ ਨੇ ਅਸੀਂ ਕਹਿੰਦੇ ਨਾ ਮੋਹਤਰਮਾ ਮੈਡਮ ਉਹ ਖਾਤੂਨ ਲਾਉਂਦੇ ਨੇ ਅਤੇ ਉਹ ਫਿਲਮ ਜਿਹੜੀ ਮੇਰੀ ਉਹਨਾਂ ਦੀ ਬਰਮੀ ਜ਼ਬਾਨ ਦੀ ਫਿਲਮ ਸੀ ਉਹ ਸੱਤ ਮੁਲਕਾਂ 'ਚ ਰਿਲੀਜ਼ ਹੋਈ ਹੈ ਸੀ ਡੀ 'ਤੇ ਨਾ ਸੱਤ ਮੁਲਕਾਂ 'ਚ ਬਰਮੀ ਜ਼ਬਾਨ ਦੀ ਜਿਹੜੀ ਫਿਲਮ ਹੈ ਉਹ ਕਿਹੜੇ ਮੁਲਕ ਲੋਕਾਂ ਨੇ ਬਣਾਈ ਉਹ ਮਤਲਬ ਬਰਮਾ ਦੇ ਲੋਕ ਅਤੇ ਉਹਨਾਂ ਦੀ ਤਾਰੀਖ ਅਤੇ ਫਿਲਮ ਬਣੀ ਅਤੇ ਉਹ ਤਾਰੀਖ ਦੀ ਪਹਿਲੀ ਹੀਰੋਇਨ ਮੈਂ ਤਾਰੀਖ ਦੀ ਪਹਿਲੀ ਫਿਲਮ ਅਤੇ ਪਹਿਲੀ ਹੀਰੋਇਨ ਤੁਸੀਂ ਵਾਜੂ ਇਹ ਵੀ ਪਾਕਿਸਤਾਨ ਵਾਸਤੇ ਇੱਕ ਆਜ਼ਾਦ ਹੈ ਕਿ ਬਰਮਾ ਦੀ ਤਾਰੀਖ ਇੱਕ ਸ਼ਾਨਦਾਰ ਤਾਰੀਖ ਮਲਕਾ ਅਤੇ ਬਾਦਸ਼ਾਹ ਕੋਈ ਬਾਦਸ਼ਾਹ ਅੱਲਾ ਬਾਦਸ਼ਾਹ ਅੱਲਾ ਬਾਦਸ਼ਾਹ ਯਾਨੀ ਕਿ ਅੱਲਾ ਉੱਤੇ ਡੋਰੀਆਂ ਨੇ ਅੱਲਾ ਉੱਤੇ ਡੋਰੀਆਂ ਸਮਝ ਤਾਂ ਗਏ ਜੀ ਇਹਨਾਂ ਅਸੀਂ ਬੰਦੇ ਨੂੰ ਬਾਦਸ਼ਾਹ ਨਹੀਂ ਕਹਿਣਾ ਸਰਦਾਰ ਕਮਾਲ ਨੇ ਨਾਸਿਰ ਚੰਨੇਕੀ ਅਕਰਮ ਉਦਾਸ ਸਾਜਨ ਅਬਾਸ ਸਖਾਵਤ ਨਾਜ਼ ਅਮਾਨ ਉੱਲਾ ਸਾਹਿਬ ਅਸ਼ਰਫ ਰਾਈ ਸਾਹਿਬ ਅੱਲਾਹ ਤਾਲਾ ਉਹਨਾਂ ਨੂੰ ਗਰੀਕੇ ਰਹਿਮਤ ਕਰੇ ਪਿਛਲੇ ਦਿਨਾਂ ਤੋਂ ਹਾਂਜੀ ਤਕਰੀਬਨ ਚੰਦ ਇੱਕ ਨੂੰ ਛੱਡ ਕੇ ਮੈਂ ਤਕਰੀਬਨ ਸਾਰਿਆਂ ਨਾਲ ਕੰਮ ਕੀਤਾ ਹੈ ਸਭ ਨਾਲ ਲੇਡੀਜ਼ ਜਾਂ ਜੈਂਟਸ ਜਿਹੜੇ ਵੀ ਹੋਏ ਨਾ ਸਾਰਿਆਂ ਨਾਲ ਕੰਮ ਕੀਤਾ ਅੱਛਾ ਸਟੇਜ 'ਤੇ ਕੰਮ ਕਰਨ ਵਾਸਤੇ ਡਾਂਸ ਬਹੁਤ ਜ਼ਰੂਰੀ ਜੀ ਜੀ ਕਿਉਂਕਿ ਸਟੇਜ 'ਤੇ ਉਹ ਮੈਂ ਦੇਖਦਾ ਰਿਹਾ ਕਿ ਲੋਕ ਕਹਿੰਦੇ ਨੇ ਕਿ ਮੇਰੀ ਇੱਕ ਦੋਸਤ ਸੀ ਤੂੰ ਉਹਨਾਂ ਨੇ ਨਸੀਮ ਇੱਕੀ ਸਾਹਿਬ ਨਾਲ ਉਹਨੇ ਇੱਕ ਸਪੈਲ ਕੀਤਾ ਡਰਾਮੇ ਦਾ ਫਿਰ ਉਹਨਾਂ ਨੇ ਉਹਨੂੰ ਜਵਾਬ ਦੇ ਦਿੱਤਾ ਮੈਂ ਪੁੱਛਿਆ ਨਸੀਮ ਇੱਕੀ ਸਾਹਿਬ ਨੂੰ ਕਿ ਨਸੀਮ ਸਾਹਿਬ ਇਹਨਾਂ ਨੂੰ ਜਵਾਬ ਕਿਉਂ ਦਿੱਤਾ ਕਹਿੰਦੇ ਯਾਰ ਇਹਨਾਂ ਕੋ ਡਾਂਸ ਨਹੀਂ ਆਤਾ ਤੋ ਜੁਗਤੇ ਮਾਰਨੇ ਕੇ ਲਈ ਤੋ ਹਮ ਲੋਕ ਕਾਫੀ ਹੈ ਨਾ ਔਰਤ ਕੇ ਮੂੰਹ ਸੇ ਜੁਗਤੇ ਨਹੀਂ ਜਚਤੀ ਤੋ ਸਾਨੂੰ ਕੁੜੀ ਉਹ ਚਾਹੀਦੀ ਜਿਹਨੂੰ ਡਾਂਸ ਆਉਂਦਾ ਹੋਵੇ ਉਹਨੇ ਡਾਂਸ ਪਰਫਾਰਮ ਕਰਨਾ ਪਬਲਿਕ ਨੂੰ ਇੰਟਰਟੇਨ ਕਰਨ ਵਾਸਤੇ ਅਤੇ ਜੁਗਤਾਂ ਅਸੀਂ ਮਾਰਨੀਆਂ ਅਤੇ ਇਹਨਾਂ ਨੂੰ ਡਾਂਸ ਨਹੀਂ ਆਉਂਦਾ ਅਤੇ ਇਹਨਾਂ ਨੂੰ ਕਿਹਾ ਕਿ ਦੋ ਚਾਰ ਮਾਹ ਪਹਿਲੇ ਡਾਂਸ ਸਿੱਖ ਲੈਣ ਫਿਰ ਆ ਠੀਕ ਹੈ ਅਤੇ ਤੁਸੀਂ ਡਾਂਸ ਆਹੋ ਮੈਨੂੰ ਵੀ ਡਾਂਸ ਸਿੱਖਣਾ ਪਿਆ ਅੱਛਾ ਡਾਂਸ ਪਹਿਲੇ ਬੋਲ ਅਤੇ ਫਿਰ ਐਜ਼ ਏ ਹੀਰੋਇਨ ਵੀ ਕਰਨੀ ਸਾਂ ਅਤੇ ਪਰ ਡਾਂਸ ਨਹੀਂ ਫਿਰ ਜਦੋਂ ਮੁਕਾਬਲਾ ਯਾਨੀ ਕਿ ਹੋਇਆ ਕੰਪੀਟੀਸ਼ਨ ਹੋ ਗਿਆ ਅਤੇ ਉਹਨਾਂ ਨੇ ਕਿਹਾ ਡਾਂਸ ਫਿਰ ਮੈਂ ਡਾਂਸ ਸਿੱਖਿਆ ਮੇਰੇ ਡਾਂਸ ਮਾਸਟਰ ਨੇ ਉਹ ਇੰਤਕਾਲ ਕਰ ਰਹੇ ਨੇ ਭਾਈ ਜੀ ਭਾਈ ਜੀ ਠੀਕ ਹੋ ਗਿਆ ਅਤੇ ਇਹਨਾਂ ਕੋਲ ਨਰਗਿਸ ਨੇ ਵੀ ਸਿੱਖਿਆ ਦੀਦਾਰ ਨੇ ਵੀ ਸਿੱਖਿਆ ਇਹ ਕਿਹੜੀ ਜਗ੍ਹਾ 'ਤੇ ਅਕੈਡਮੀ ਸੀ ਇਹਨਾਂ ਦੀ ਲਾਹੌਰ 'ਚ ਲਾਹੌਰ 'ਚ ਸ਼ਾਹ ਨੂਰ ਦੇ ਸਾਹਮਣੇ ਬਾਬਰ ਹੋਟਲ ਦੇ ਨਾਲ ਤਕਰੀਬਨ ਉੱਧਰ ਅੱਛਾ ਮਲਕਾ ਜੀ ਆਪਣਾ ਤਾਲੁਕ ਲਾਹੌਰ ਸ਼ਹਿਰ ਤੋਂ ਹੈ ਕਿ ਤੋਂ ਹੋਰੋਂ ਆਏ ਜੀ ਤੁਸੀਂ ਲਾਹੌਰ ਵਿੱਚ ਕਰਾਚੀ ਕਰਾਚੀ ਤੋਂ ਆਏ ਜੀ ਕਿਉਂਕਿ ਬੇਸਿਕਲੀ ਤੁਸੀਂ ਸਿੰਧੀ ਹੋ ਨਹੀਂ ਨਹੀਂ ਸਿੰਧੀ ਨਹੀਂ ਆ ਕਰਾਚੀ ਪੈਦਾਇਸ਼ ਮੇਰੀ ਹਾਂ ਹਾਂ ਤਾਲੀਮ ਉੱਥੇ ਕਰਾਚੀ ਫਿਰ ਅੰਦਰ ਜੋ ਸ਼ੋਬਿਜ਼ਨਸ ਦਾ ਕੰਮ ਹੋਇਆ ਤੇ ਫਿਰ ਅੰਦਰ ਆ ਗਈ
ਅੱਛਾ ਸ਼ੋਅ ਬਿਜ਼ਨਸ ਦੇ ਬਿਜ਼ਨਸ ਦੇ ਵਿੱਚ ਤੁਹਾਡੀ ਜਿਹੜੀ ਇੰਟਰੀ ਹੈ, ਇਹ ਮੈਂ ਕਾਫੀ ਇੰਟਰਵਿਊਜ਼ ਆਰਟਿਸਟ ਨਾਲ ਕੀਤੇ, ਕੁਝ ਕਹਿੰਦੇ ਸਾਡੀ ਅਸੀਂ ਹਾਦਸਾਤੀ ਤੌਰ 'ਤੇ ਆ ਗਏ, ਕਦੀ ਸੋਚਿਆ ਵੀ ਨਹੀਂ, ਅਤੇ ਕੁਝ ਦਾ ਪ੍ਰੋਪਰ ਸ਼ੌਕ ਹੁੰਦਾ ਸੀ ਕਿ ਹਾਂ ਇਹ ਕੰਮ ਕਰਨਾ, ਇਹਨੂੰ ਜੁਆਇਨ ਕਰਨਾ, ਅਤੇ ਤੁਸੀਂ ਇਹਨੂੰ ਬਕਾਇਦਾ ਸਿੱਖਿਆ ਇਰਾਦੇ ਨਾਲ ਆਏ ਜਾਂ ਕੋਈ ਹਾਦਸਾਤੀ ਤੌਰ 'ਤੇ ਐਕਟਰ ਬਣ ਗਏ? ਨਹੀਂ ਨਹੀਂ ਇਰਾਦੇ ਨਾਲ ਨਹੀਂ, ਹਾਦਸਾ ਕੀ ਹਾਦਸਾ ਹੋਇਆ ਕਿ ਤੁਸੀਂ ਐਕਟਰ ਹੀ ਬਣ ਗਏ? ਹਾਦਸਾ ਕਿ ਐਸੇ ਐਵੇਂ ਹੀ ਪ੍ਰੋਗਰਾਮ ਵੇਖਣ ਗਈ ਹਾਂ, ਅਤੇ ਉਹਨਾਂ ਨੇ ਕਿਹਾ ਕੁੜੀ ਕੰਮ ਕਰੇਗੀ, ਅਤੇ ਜਿਹੜੇ ਮੇਰੇ ਨਾਲ ਸਨ ਉਹ ਕਹਿੰਦੇ ਨਹੀਂ ਇਹਨਾਂ ਨੂੰ ਇਜਾਜ਼ਤ ਨਹੀਂ ਮਿਲਣੀ, ਅਤੇ ਫਿਰ ਸ਼ੁਰੂ ਹੋ ਗਿਆ। ਜਦ ਤੁਸੀਂ ਇਜਾਜ਼ਤ ਤਲਬ ਕੀਤੀ, ਇਜਾਜ਼ਤ ਮਿਲ ਗਈ? ਨਹੀਂ ਨਹੀਂ, ਅੰਮੀ ਨੇ ਦਿੱਤੀ ਸੀ, ਅੱਜੀ ਮੇਰੇ 2 ਸਾਲ ਬਾਅਦ ਲੱਗੇ। ਜਾਣੀ ਕਿ ਤੁਸੀਂ ਘਰ ਕੰਮ ਕਰਦੇ ਰਹੇ, ਵਾਲਾ ਸਾਹਿਬ ਨੂੰ 2 ਸਾਲ ਬਾਅਦ ਪਤਾ ਚੱਲਿਆ। ਅੱਛਾ ਕਿਹੜੀ ਫੈਮਿਲੀ ਨਾਲ ਆਪਣਾ ਤੁਹਾਨੂੰ ਬਰਾਦਰੀ ਕਿਹੜੀ ਆਪਣੀ? ਬਰਾਦਰੀ ਪੀਰਜ਼ਾਦਾ। ਪੀਰਜ਼ਾਦਾ, ਠੀਕ। ਅੱਛਾ ਪੀਰਜ਼ਾਦਾ ਕੋਈ ਤਖਲਸ ਨਹੀਂ ਹੈਗਾ, ਬਕਾਇਦਾ ਇੱਕ ਬਰਾਦਰੀ ਦਾ ਨਾਂ ਹੈ, ਇਹ ਸਾਡੇ ਵਾਸਤੇ ਨਵੀਂ ਗੱਲ ਹੈ, ਮੇਰੇ ਵੇਖਣ ਵਾਲੇ, ਮੇਰੇ ਜਿੰਨੇ ਵੀ ਸੁਣਨ ਵਾਲੇ ਵੇਖਣ ਵਾਲੇ ਨੇ ਇਸ ਗੱਲ ਨੂੰ ਨੋਟ ਕਰਨ ਕਿ ਬਾਅਦ ਲੋਕ ਸਮਝਦੇ ਕਿ ਸ਼ਾਇਦ ਕਿਸੇ ਨੇ ਵੀ ਆਪਣਾ ਤਖਲਸ ਲਾਇਆ, ਅਤੇ ਅੱਜ ਮਲਿਕਾ ਪੀਰਜ਼ਾਦਾ ਸਾਹਿਬ ਕੋਲੋਂ ਪਤਾ ਚੱਲਿਆ ਕਿ ਪੀਰਜ਼ਾਦਾ ਪ੍ਰੋਪਰ ਇੱਕ ਕੋਸਟ ਹੈ ਕੌਮ ਹੈ। ਫੇਵਰੇਟ ਅਦਾਕਾਰ ਕਿਹੜਾ? ਮੇਰਾ ਫੇਵਰੇਟ ਅਦਾਕਾਰ ਮੁਹੰਮਦ ਅਲੀ ਸਾਹਿਬ। ਵਾਹ ਵਾਹ ਵਾਹ, ਕੀ ਬਾਤ ਹੈ। ਔਰ ਫੇਵਰੇਟ ਅਦਾਕਾਰਾ? ਫੇਵਰੇਟ ਅਦਾਕਾਰਾ ਮੇਰੀ ਅੰਜੁਮਨ ਹੈ, ਜ਼ੇਬਾ ਬੇਗਮ ਹੈ, ਰਾਨੀ ਬੇਗਮ ਹੈ, ਦੀਵਾ ਬੇਗਮ ਹੈ, ਇਹ ਅੱਛੇ ਐਕਟਰਸ ਹੈ ਨਾ, ਫਿਰਦੌਸ ਹੈ। ਅਰੇ ਤੂੰ ਲੈ ਚੜਨੇ ਨਾ ਸਾਡੇ ਬਹੁਤ ਥੋੜ੍ਹੇ। ਅੱਛਾ ਇਸ ਟਾਈਮ ਮੌਜੂਦਾ ਦੌਰ ਵਿੱਚ ਜਿਹੜੇ ਇਸ ਟਾਈਮ ਲੋਕ ਕੰਮ ਕਰ ਰਹੇ ਨੇ, ਇਹ ਤਾਂ ਉਹ ਲੋਕ ਸਨ ਕਿ ਜਿਹਨੇ ਆਪਣਾ ਨਾਂ ਕਮਾ ਕੇ, ਬੇਸ਼ੁਮਾਰ ਨਾਮ ਕਮਾ ਕੇ, ਅਤੇ ਆਪਣੇ ਨਾਂ ਨੂੰ ਅਨਮਿੱਟ ਕਰ ਗਏ ਨੇ, ਅਤੇ ਅਗਰ ਅੱਜ ਉਹ ਦੁਨੀਆਂ 'ਤੇ ਨਹੀਂ, ਬਾਅਦ ਲੋਕ ਨਹੀਂ ਵੀ ਹੈ ਜਿਹਨਾਂ ਤੁਸੀਂ ਨਾਮ ਲਿਆ, ਜਿਵੇਂ ਮੁਹੰਮਦ ਅਲੀ ਸਾਹਿਬ ਨੇ, ਲੇਕਿਨ ਆਉਣ ਵਾਲੀਆਂ 10 ਨਸਲਾਂ ਤੱਕ ਲੋਕ ਉਹਨਾਂ ਨੂੰ ਯਾਦ ਕਰਦੇ ਰਹੇ, ਉਹਨਾਂ ਦਾ ਕੰਮ ਅਨਮਿੱਟ ਹੈਗਾ। ਇਸ ਟਾਈਮ ਜਿਹੜੇ ਲੋਕ ਕੰਮ ਕਰਦੇ ਪਏ ਨੇ, ਉਹਨਾਂ 'ਚੋਂ ਕਿਹੜਾ ਤੁਹਾਡਾ ਫੇਵਰੇਟ ਹੈਗਾ? ਸਾਇਮਾ ਬੇਗਮ। ਸਾਇਮਾ ਦੀ ਕੀ ਬਾਤ ਹੈ, ਬਹੁਤ ਅੱਛੇ ਐਕਟਰਸ ਨੇ, ਇਨਸਾਨ ਵੀ ਬਹੁਤ ਅੱਛੇ ਨੇ। ਤੁਸੀਂ ਤਾਂ ਉਹਨਾਂ ਨਾਲ ਕੰਮ ਕੀਤਾ ਹੋਣਾ ਨਾ, ਐਜ਼ ਏ ਇਨਸਾਨ ਵੀ ਬਹੁਤ ਅੱਛੇ ਨੇ, ਅਤੇ ਐਜ਼ ਐਕਟਰ ਵੀ ਬਹੁਤ ਅੱਛੇ ਨੇ ਮੇਰੇ ਖਿਆਲ ਵਿੱਚ, ਅਤੇ ਸਾਰੇ ਐਕਟਰ ਵੀ ਬਹੁਤ ਅੱਛੇ ਨੇ। ਲੇਕਿਨ ਜਿਹੜਾ ਵਰਸਟਾਈਲ ਕੰਮ ਅੱਜ ਤੱਕ ਮੈਂ ਦੇਖਿਆ, ਬਾਬਰਾ ਸ਼ਰੀਫ ਤੋਂ ਬਾਅਦ ਅਗਰ ਕਿਸੇ ਨੇ ਵਰਸਟਾਈਲ ਕੰਮ ਕੀਤਾ ਨਾ, ਹਰ ਤਰ੍ਹਾਂ ਦਾ ਹੀ, ਉਹ ਸਾਇਮਾ ਬੇਗਮ ਦਾ ਹੀ ਹੈ। ਜਿਨ੍ਹਾਂ ਨੇ ਕਿਤੇ ਡਾਕੂ ਬਣ ਗਏ ਨੇ, ਕਿਤੇ ਗਨ ਚੁੱਕੀ ਅਤੇ ਬਿਲਕੁਲ ਉਸ ਨੇ ਚੁੱਕੀ ਜਿਵੇਂ ਚੁੱਕਣੀ ਚਾਹੀਦੀ, ਡਾਂਸ ਕੀਤਾ ਅਤੇ ਪ੍ਰੋਫੈਸ਼ਨਲ ਕੀਤਾ, ਅਗਰ ਉਹਨਾਂ ਨੂੰ ਉਰਦੂ ਫਿਲਮ 'ਚ ਢਾਲਿਆ ਸੈਯਦ ਨੂਰ ਸਾਹਿਬ ਨੇ, ਤੋ ਬਿਲਕੁਲ ਉਰਦੂ ਲੇਡੀ ਲੱਗੀ, ਅਤੇ ਅਗਰ ਉਹਨਾਂ ਨੂੰ ਕਿਤੇ ਜੱਟੀ ਬਣਾ ਦਿੱਤਾ ਗਿਆ ਤਾਂ ਬਿਲਕੁਲ ਜੱਟੀਆਂ ਜੱਟੀ ਹੀ ਲੱਗੀ। ਐਸੀ ਵਰਸਟਾਈਲ ਐਕਟਰਸ ਮੈਂ ਪਾਕਿਸਤਾਨ 'ਚ ਪਹਿਲੇ ਕਦੀ ਨਹੀਂ ਦੇਖੀ। ਇਹ ਸਾਇਮਾ ਬੇਗਮ ਦਾ ਅਜ਼ਾਜ਼ ਹੈ, ਮੈਡਮ ਸਾਇਮਾ ਦਾ, ਕਿ ਯਾਨੀ ਕਿ ਤੁਸੀਂ ਉਹਨਾਂ ਨੂੰ ਫੋਲੋ ਵੀ ਕਰਦੇ ਹੋ। ਜੀ, ਠੀਕ ਹੋ ਗਿਆ। ਅੱਛਾ ਨੈਕਸਟ ਕਿਹੜਾ ਪ੍ਰੋਜੈਕਟ ਆ ਰਿਹਾ ਜਨਾਬ ਦਾ? ਨੈਕਸਟ ਇਨਸ਼ਾਅੱਲਾ ਕੋਸ਼ਿਸ਼ ਹੈ ਕਿ ਆਪਣੇ ਡਰਾਮੇ ਲਵਾਉਣੇ ਨੇ, ਅਤੇ ਕੋਈ ਆਪਣੀ ਫਿਲਮ ਬਣਾਉਣੀ। ਫਿਲਮ ਵਾਸਤੇ ਕੋਈ ਸਕ੍ਰਿਪਟ ਸੋਚਿਆ, ਕਿਸ ਤਰ੍ਹਾਂ ਦੀ ਫਿਲਮ ਹੋਣੀ ਚਾਹੀਦੀ? ਫਲਾਣਾ ਗੁੱਜਰ ਅਤੇ ਫਲਾਣਾ ਜੱਟ ਅਤੇ ਆਜ਼ਾਦਾਂ ਬਰਾਦਰੀਆਂ 'ਤੇ ਜਦੋਂ ਲੋਕ ਫਿਲਮ ਵਾਲੇ ਆਏ, ਲੋਕ ਫਿਲਮਾਂ ਬਣਾਉਣਾ ਸੀ, ਅਤੇ ਪੜ੍ਹੇ ਲਿਖੇ ਲੋਕ ਸਾਰੇ ਹੀ ਦੌੜ ਗਏ। ਹੁਣ ਅਰਸੇ ਤੱਕ ਤਕਰੀਬਨ 20 ਤੋਂ 25 ਸਾਲ ਤੱਕ, ਅੱਜ ਤੋਂ ਯਾਨੀ ਕਿ 90 ਦੀ ਦਹਾਈ ਵਿੱਚ, ਮੈਡਮ ਸ਼ਮੀ ਮਹਾਰਾ ਨੇ ਚੰਦ ਫਿਲਮਾਂ ਬਣਾਈਆਂ ਜਿਵੇਂ ਮੁੰਡਾ ਵਿਗੜਾ ਜਾਏ ਔਰ ਲਵ 95 ਇਸ ਤਰ੍ਹਾਂ ਦੀਆਂ, ਉਹ ਬੜਾ ਅੱਛਾ ਇੱਕ ਦੌਰ ਚੱਲਿਆ ਜਦੋਂ ਬਾਬਰ ਅਲੀ ਸਾਹਿਬ, ਜਾਨ ਰੈਂਬੋ ਸਾਹਿਬ ਨੇ ਆਪਣਾ ਇੱਕ ਨਾਮ ਲੋਕਾਂ ਨੂੰ ਹਾਇਆ ਕਿ ਸਾਡੇ ਕੋਲ ਇਹ ਜ਼ਬਰਦਸਤ ਹੀਰੋ ਵੀ ਹੈ। ਆਮਰ ਖਾਨ, ਸਲਮਾਨ ਖਾਨ ਦੇ ਮੁਕਾਬਲੇ 'ਚ ਸਾਰੀਆਂ ਫਿਲਮਾਂ ਚੱਲ ਰਹੀਆਂ ਸੀ, ਫਿਰ ਇੱਕਦਮ ਉਹ ਧੋਤੀ ਅਤੇ ਉਹ ਕੁੜਤਾ ਅਤੇ ਉਹ ਅਜੀਬ ਜਿਹਾ ਵਾਲ ਅਤੇ ਗੰਡਾਸਾ ਦੁਬਾਰਾ ਫਿਰ ਆਇਆ, ਤਾਂ ਕੀ ਹੋਇਆ ਪੜ੍ਹੇ ਲਿਖੇ ਲੋਕ ਇੰਡਸਟਰੀ ਤੋਂ ਦੂਰ ਹੋ ਗਏ, ਅਤੇ ਜਿਹੜੇ ਮੱਝਾਂ ਵੇਚ ਕੇ ਪਿੰਡੋਂ ਆਉਂਦੇ ਸਨ ਪੈਸੇ ਲਾਉਣ ਵਾਸਤੇ, ਉਹ ਆਪਣੀ ਮਰਜ਼ੀ ਦੀ ਫਿਲਮਾਂ ਬਣਾਉਂਦੇ ਸਨ, ਲੇਕਿਨ ਹੁਣ ਫਿਰ ਇੱਕ ਅੱਲਾ ਦੀ ਮਿਹਰਬਾਨੀ ਹੋਈ ਕਿ ਉਹਨਾਂ ਲੋਕਾਂ ਦੇ ਪੈਸੇ ਮੁੱਕ ਗਏ ਨੇ, ਸਾਰੀਆਂ ਮੱਝਾਂ ਵਿਕ ਗਈਆਂ ਨੇ, ਠੀਕ ਹੈ। ਹੁਣ ਦੁਬਾਰਾ ਅੱਛਾ ਜ਼ਮਾਨਾ, ਅੱਛਾ ਦੌਰ, ਪੜ੍ਹੇ ਲਿਖੇ ਲੋਕ ਫਿਲਮਾਂ ਲੈ ਕੇ ਆ ਰਹੇ ਨੇ, ਇਨਸ਼ਾਅੱਲਾ ਤੁਸੀਂ ਬਹੁਤ ਜਲਦੀ ਦੇਖੋਗੇ ਕਿ ਮੈਡਮ ਮਲਿਕਾ ਪੀਰਜ਼ਾਦਾ ਨੂੰ ਫਿਰ ਸਕਰੀਨ 'ਤੇ ਦੇਖੋਗੇ ਉਰਦੂ ਫਿਲਮਾਂ 'ਚ। ਅੱਛਾ ਮੈਡਮ ਇੱਕ ਦੱਸੋ ਮੈਨੂੰ ਕਿ ਘਰਦਿਆਂ ਨੂੰ, ਜਦੋਂ ਵਾਲਾ ਸਾਹਿਬ ਨੂੰ ਪਤਾ ਚੱਲਿਆ ਕਿ ਤੁਸੀਂ ਸ਼ੋਬਿਜ਼ ਨੂੰ ਜੁਆਇਨ ਕਰ ਲਿਆ, ਅਤੇ ਉਹਨਾਂ ਦਾ ਕੀ ਰਿਐਕਟ ਸੀ? ਉਹ ਨਾ ਘਰ 'ਚ ਨਾ ਡੰਡਾ ਲੱਭ ਰਿਹਾ ਸਾਂ। ਵਾਹ ਵਾਹ ਵਾਹ, ਅਤੇ ਕੁਲਾੜੀ, ਕੋਈ ਗੇਤੀ, ਕੋਈ ਫੌੜਾ, ਕੋਈ ਲੱਭਾ ਉਹਨਾਂ ਨੂੰ ਕਿ ਨਹੀਂ? ਉਸ ਤੋਂ ਪਹਿਲਾਂ ਉਹਨਾਂ ਨੂੰ ਲੱਭਦਾ, ਮੈਂ ਤਾਂ ਕਮਰ 'ਚ ਵੜ ਗਿਆ, ਕੁੰਡੀ ਲਾ ਲਈ, ਕੁੰਡੀ ਲਾ ਲਈ, ਯਾਨੀ ਕਿ ਫਿਰ ਆਸਤਾ ਆਸਤਾ ਗੁੱਸਾ ਉਹਨਾਂ ਦਾ ਠੰਡਾ ਹੋ ਗਿਆ। ਆਹੋ, ਫਿਰ ਉਹਨਾਂ ਨੇ 2 ਸਾਲ ਕਿਹਾ ਮੇਰੇ ਪਰਦ ਮੇਰੇ ਦਰਵਾਜ਼ੇ 'ਤੇ ਪਰਦਾ ਲਾ ਦੇਵੋ, ਜਦੋਂ ਇਹ ਗੁਜ਼ਰੇ ਨਾ ਮੈਨੂੰ ਨਜ਼ਰ ਨਾ ਮੈਨੂੰ ਨਜ਼ਰ ਨਾ ਆਵੇ। 2 ਸਾਲ ਬਾਅਦ ਫਿਰ ਉਹਨਾਂ ਦਾ ਗੁੱਸਾ ਉੱਠਿਆ, ਅਤੇ ਫਿਰ ਠੀਕ ਹੋ ਗਿਆ। ਅੱਜ ਕੱਲ੍ਹ ਕਿੱਥੇ ਨੇ? ਬਹੁਤ ਹੋ ਗਈ, ਵੈਰੀ ਸੈਡ। ਪਾਕਿਸਤਾਨ ਤੋਂ ਬਾਹਰ ਕਿਹੜੇ ਕਿਹੜੇ ਮੁਲਕ ਗਏ ਜੀ? ਬਹਿਰੀਨ, ਮਸਕਤ, ਅਬੂ ਧਾਬੀ।
ਕੋਈ ਯਾਦਗਾਰ ਵਾਕਿਆ ਸੁਣਾਓ ਜਿਹੜਾ ਉੱਥੇ ਤੁਹਾਡਾ ਪਾਕਿਸਤਾਨ ਤੋਂ ਬਾਹਰ ਕੋਈ ਐਸਾ ਵਾਕਿਆ ਹੋਇਆ ਜਿਹਨੂੰ ਤੁਸੀਂ ਕਦੇ ਭੁਲਾ ਨਹੀਂ ਸਕਦੇ, ਅਕਸਰ ਯਾਦ ਕਰਦੇ? ਪਾਕਿਸਤਾਨ ਤੋਂ ਬਾਹਰ ਜਿਹੜੇ ਪਾਕਿਸਤਾਨ ਤੋਂ ਜਾਂਦੇ ਹਨ ਇੱਥੇ ਅਤੇ ਬੜੇ ਲੋਕ ਪਿਆਰ ਕਰਦੇ ਨੇ। ਜਦੋਂ ਮੈਂ ਇੱਥੋਂ ਆ ਰਹੀ ਸਾਂ ਨਾ ਅਤੇ ਸਾਡੇ ਪ੍ਰਮੋਟਰ ਨੇ ਕਿਹਾ ਕਿ ਕੱਲ੍ਹ ਤਿੰਨ ਵਜੇ ਆਪਣੀ ਫਲਾਈਟ ਹੈ ਅਤੇ ਮੈਂ ਤਾਂ ਬੜਾ ਰੋ ਰਹੀ ਸਾਂ ਅਤੇ ਸਾਰੇ ਕਹਿੰਦੇ ਸਨ ਮਲਕਾ ਮੇਰੇ ਕਿਸੇ ਨਾਲ ਇਸ਼ਕ ਹੋ ਗਿਆ ਅਤੇ ਮੈਂ ਵੀ ਕਹਾਂ ਮੈਨੂੰ ਕਿਹਦੇ ਨਾਲ ਇਸ਼ਕ ਹੋਇਆ, ਮੈਂ ਰੋਈ ਜਾ ਰਹੀ ਹਾਂ ਰੋਈ ਜਾ ਰਹੀ, ਇਸ ਸਟੇਜ 'ਤੇ ਵੀ ਨਹੀਂ ਆ ਰਹੀ ਹਾਂ। ਇਹ ਕਿਹੜੇ ਮੁਲਕ ਦੀ ਗੱਲ ਹੈ? ਇਹ ਬਹਿਰੀਨ ਦੀ। ਅਤੇ ਉਹ ਸਾਡਾ ਜਿਹੜਾ ਪ੍ਰਮੋਟਰ ਸੀ ਨਾ ਉਹ ਬੜਾ ਸਮਝਦਾਰ ਸੀ, ਰਫੀ ਅਖਤਰ ਸਾਹਿਬ, ਸਿੰਗਰ ਵੀ ਹੈਗੇ ਨੇ। ਅਤੇ ਉਹਨਾਂ ਨੇ ਕਿਹਾ ਨਹੀਂ ਮਲਕਾ ਨੂੰ ਇਸ਼ਕ ਨਹੀਂ ਹੋਇਆ, ਇਹ ਸਾਰੇ ਨਹੀਂ ਨਾ ਇਸ਼ਕ ਹੋਇਆ ਨਾ ਪਿਆਰ ਹੋਇਆ, ਸਾਰੇ ਇਹਦੇ ਨਾਲ ਪਿਆਰ ਮੁਹੱਬਤ ਕਰਦੇ ਸਨ ਨਾ, ਅਹਿਸਾਸ ਕਰਦੇ ਸਨ ਅਤੇ ਉਹ ਹੈ। ਅਤੇ ਫਿਰ ਉਹਨਾਂ ਨੇ ਇੱਕ ਬੜਾ ਚੰਗਾ ਜੁਮਲਾ ਕਿਹਾ, ਉਹਨਾਂ ਨੇ ਕਿਹਾ ਖੂਨ ਕੇ ਰਿਸ਼ਤੇ ਇਤਨੇ ਅਹਿਮੀਅਤ ਹੈ ਜਿਤਨੇ ਅਹਿਸਾਸ ਕੇ ਰਿਸ਼ਤੇ ਹੋਤੇ ਹੈ। ਅਤੇ ਮੈਨੂੰ ਸਮਝ ਆ ਗਿਆ ਸਾਰੇ ਮੇਰੇ ਨਾਲ ਅਹਿਸਾਸ ਕਰਦੇ ਸਨ, ਤਾਂ ਹੀ ਮੈਨੂੰ ਯਾਦ ਆ ਰਹੇ ਨੇ ਇੰਨਾ ਕਿ ਹੁਣ ਪਾਕਿਸਤਾਨ ਜਾਵਾਂਗੀ ਅਤੇ ਕਿੰਨੇ ਮੈਨੂੰ ਇੰਨਾ ਅਹਿਸਾਸ ਕਰਨਾ। ਦੇਖੋ ਜੀ, ਰੋਣਾ ਰੋਣਾ ਸਿਰਫ ਅਹਿਲੇ ਦਿਲ ਲੋਕ ਰੋਂਦੇ, ਮਸੀਕੀ ਬਹੁਤ ਜ਼ਰੂਰੀ ਚੀਜ਼। ਮਸੀਕੀ ਇੱਕ ਐਸੀ ਚੀਜ਼ ਹੈ ਕਿ ਲੋਕ ਕਹਿੰਦੇ ਨੇ ਕਿ ਯਾਰ ਰਹਿੰਦੇ, ਲੋਕ ਕਹਿੰਦੇ ਰੂਹ ਦੀ ਗੁਜ਼ਾਇ। ਇੱਕ ਛੋਟਾ ਜਿਹਾ ਬੱਚਾ ਜਿਹੜਾ ਸਿਰ ਬਹਿਣ ਦਾ ਵੱਲ ਸਿੱਖਦਾ ਹੈ ਨਾ, ਅਸੀਂ ਉਹਦੇ ਕੋਲ ਗਾਣਾ ਲਾ ਦਈਏ ਵੀ ਇਸ ਤਰ੍ਹਾਂ ਸਾਰਾ ਕਰਨਾ ਯਾਨੀ ਕੋਈ ਜ਼ਰੂਰਤ ਵੀ ਉਹ ਸਰ ਕਰ ਰਹੀ। ਅਤੇ ਤੁਸੀਂ ਐਕਟਿੰਗ ਕੀਤੀ, ਫਿਲਮ ਡਰਾਮਾ ਸਟੇਜ ਸਾਰਾ ਕੁਝ ਕੀਤਾ, ਕਦੀ ਗਾਉਣ ਦੇ ਬਾਰੇ ਵੀ ਸੋਚਿਆ? ਸ਼ੁਰੂ ਕੀਤੀ ਹੀ ਨਾ ਸਰ। ਅੱਛਾ, ਯਾਨੀ ਕਿ ਬਕਾਇਦਾ ਐਜ਼ ਏ ਸਿੰਗ ਯਾਨੀ ਕਿ ਬਕਾਇਦਾ ਸਿੰਗਿੰਗ ਦੀ ਤਰਫ ਵੀ ਰਾਗਬ ਹੋਣ ਦੀ ਕੋਸ਼ਿਸ਼ ਕਰ ਰਹੇ? ਬਹੁਤ ਅੱਛੇ ਜੀ। ਲੇਕਿਨ ਜੀ ਉਹ ਕਹਿੰਦੇ ਪਿਆਰ ਨਹੀਂ ਹੈ ਸੁਰ ਸੇ ਜਿਸਕੋ ਵੋ ਮੂਰਖ ਇਨਸਾਨ ਨਹੀਂ। ਅਤੇ ਸਾਨੂੰ ਜਾਂਦੇ ਜਾਂਦੇ ਨੇ ਇੱਕ ਸਥਾਈ ਸਿਰਫ ਆਪਣਾ ਜਿਹੜਾ ਵੀ ਗਾਣਾ ਤੁਹਾਡੇ ਖਿਆਲ 'ਚ ਤੇਰੀ ਖਾਤਿਰ ਜਲ ਰਹੇ ਹੈ ਕਬ ਸੇ ਪਰਿਵਾਨੇ, ਪਿਆਰ ਕਿਆ ਹੈ ਕਿਆ ਬਤਾਏ ਤੁਝਕੋ ਦੀਵਾਨੇ, ਤੇਰੀ ਖਾਤਿਰ ਜਲ ਰਹੇ ਹੈ। ਵਾਹ ਵਾਹ ਵਾਹ, ਵੈਰੀ ਗੁੱਡ ਮੈਡਮ। ਮਿਸ ਰਾਣੀ ਜ਼ੇਬਾ ਮੇਰੇ ਨਾਲ ਬੈਠੇ ਨੇ, ਮੈਂ ਇਹਨਾਂ ਦਾ ਬਹੁਤ ਮਸ਼ਕੂਰ ਹਾਂ ਕਿ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਸਾਡੇ ਪ੍ਰੋਗਰਾਮ ਫੁੱਲ ਤੱਤੀ ਚਾਹ ਵਾਸਤੇ।